ਇੱਥੇ ਸਮੈਕ ਪੀਣਾ ਵਾ, ਇੱਥੇ ਵਿਕਦੀ ਸਮੈਕ, ਇਹ ਘਰੇ ਪਾ ਕੇ ਪਿਆਉਂਦੇ ਨੇ। ਜੇ ਮੈਡੀਕਲ ਤੋਂ ਨਸ਼ਾ ਗੋਲੀਆਂ ਫੜਨੀਆਂ ਤਾਂ ਚੱਲੋ, ਮੈਂ ਐਸ ਐਚ ਓ ਅੱਗੇ ਰਿਕੁਐਸਟ ਕੀਤੀ ਮੇਰੇ ਨਾਲ ਚੱਲੋ, ਪਰ ਉਹ ਕਹਿੰਦਾ ਡਰੈਗ ਇੰਸਪੈਕਟਰ ਤੋਂ ਬਿਨਾਂ ਨਾਲ ਨਹੀਂ ਜਾਂਦਾ, ਸਾਨੂੰ ਐਸ ਐਸ ਪੀ ਕਹਿੰਦਾ ਸਾਨੂੰ ਫੜਾਓ, ਅਤੇ ਅਸੀਂ ਕੀ ਕਰੀਏ ਦੱਸੋ, ਬੜੇ ਦੁਖੀ ਹਾਂ। ਮਮਦੋੜ ਦੇ ਵਿੱਚ ਸ਼ਰੇਆਮ ਵਿਕਦਾ ਜੀ ਨਸ਼ਾ, ਸ਼ਰੇਆਮ ਗੋਲੀਆਂ ਪੀ ਕੇ ਚਿੱਟਾ ਸਮੈਕ ਪੁੱਕੀ ਜੋ ਮਰਜ਼ੀ ਲੈ ਲਓ ਜੀ, ਇੱਥੋਂ ਸ਼ਰੇਆਮ ਵਿਕਦਾ ਜੀ, ਰੱਜ ਕੇ ਪੀਵਾਂਗਾ। ਇੱਥੇ ਸਮੈਕ ਪੀਣਾ ਵਾ, ਇੱਥੇ ਵਿਕਦੀ ਸਮੈਕ, ਇਹ ਘਰੇ ਪਾ ਕੇ ਪਿਆਉਂਦੇ ਨੇ। ਮੈਂ ਇੱਕ ਦਿਨ ਐਸ ਐਚ ਓ ਨੂੰ ਕਿਹਾ ਵੀ ਸਾਡੇ ਨਾਲ ਚੱਲੋ, ਤੁਹਾਨੂੰ ਮੇਰਾ ਬੇਟਾ ਬੜਾ ਮੇਰਾ ਨੁਕਸਾਨ ਕਰਤਾ, 20-30 ਲੱਖ ਰੁਪਏ ਨੁਕਸਾਨ ਕਰਤਾ, 2 ਗੱਡੀਆਂ ਭੰਨਤੀਆਂ ਨਵੀਆਂ, ਜਿੱਥੇ ਮਰਜ਼ੀ ਮਾਰ ਦੇਣੀ ਜੋ ਮਰਜ਼ੀ। ਮੈਂ ਕਿਹਾ ਮੇਰੇ ਨਾਲ ਚੱਲੋ, ਮੈਂ ਬੜਾ ਦੁਖੀ ਹਾਂ। ਜੇ ਮੈਡੀਕਲ ਤੋਂ ਨਸ਼ਾ ਗੋਲੀਆਂ ਫੜਨੀਆਂ ਤਾਂ ਚੱਲੋ, ਨਹੀਂ ਜੀ ਕੋਈ ਨਹੀਂ ਆਇਆ, ਕਹਿੰਦੇ ਜੀ ਅਸੀਂ ਡਰੈਗ ਇੰਸਪੈਕਟਰ ਤੋਂ ਬਿਨਾਂ, ਖੁਦ ਐਸ ਐਚ ਓ ਨੇ ਆਖਿਆ ਮੈਂ ਡਰੈਗ ਇੰਸਪੈਕਟਰ ਤੋਂ ਬਿਨਾਂ ਨਹੀਂ ਜਾਣਾ। ਫਿਰ ਉਹਨਾਂ ਪੁਲਿਸ ਵਾਲਿਆਂ ਨੂੰ ਵੀ ਐਸ ਐਚ ਓ ਨੇ ਇਹ ਗੱਲ ਕਹੀ ਵੀ ਤੁਸੀਂ ਨਹੀਂ ਜਾਣਾ ਨਸ਼ਾ ਫੜਨਾ, ਡਰੈਗ ਇੰਸਪੈਕਟਰ ਤੋਂ ਬਗੈਰ ਪੰਗਾ ਨਾ ਲੈ ਲਿਓ। ਫਿਰ ਮੈਂ ਅੱਜ ਅਸੀਂ ਵੇਖਿਆ ਸਾਡਾ ਮੁੰਡਾ ਸਵੇਰ ਦਾ ਘਰੇ ਨਹੀਂ, ਕਿੱਥੇ ਫੋਨ ਆਇਆ ਕਿੱਥੇ ਗਿਆ, ਅਸੀਂ ਇਹਦੇ ਘਰੇ ਆਏ, ਅੰਦਰ ਪੀਂਦਾ ਅਸੀਂ ਫੜਿਆ, ਜੰਦਰੇ ਲਾ ਲੈਣ ਅਸੀਂ ਕੁੱਟਿਆ ਮਾਰਿਆ, ਜੰਦਰੇ ਲਾ ਲੈਣ ਉੱਤੋਂ ਦੀ ਨਿਕਲ ਗਿਆ, ਜੋਗਾ ਸਿੰਘ ਜਿਹੜਾ ਵੇਚਦਾ ਉੱਤੋਂ ਦੀ ਨਿਕਲ ਗਿਆ। ਅਸੀਂ ਇੱਥੇ ਆਪਦੇ ਮੁੰਡੇ ਨੂੰ ਆ ਕੁੱਟਿਆ, ਅੰਦਰ ਤਾੜੀ ਰੱਖਿਆ, ਪੁਲਿਸ ਕੋਲ ਗਿਆ, ਘੈਂਟਾ ਲੱਗ ਗਿਆ, ਪੁਲਿਸ ਨਹੀਂ ਆਈ, ਉਹਨੇ ਨੂੰ ਛਾਲ ਮਾਰ ਕੇ। ਤੁਸੀਂ ਪਿੰਡ ਦੇ ਕੀ ਮੋਤਬਾਰ ਹੋ? ਪਿੰਡ ਦਾ ਸਰਪੰਚ ਜਾਮਾ ਰੱਖੀਆਂ ਤਾੜਦਾ ਜੀ। ਮੈਂ ਐਸ ਐਚ ਓ ਅੱਗੇ ਰਿਕੁਐਸਟ ਕੀਤੀ ਮੇਰੇ ਨਾਲ ਚੱਲੋ, ਪਰ ਉਹ ਕਹਿੰਦਾ ਡਰੈਗ ਇੰਸਪੈਕਟਰ ਤੋਂ ਬਿਨਾਂ ਨਾਲ ਨਹੀਂ ਜਾਂਦਾ, ਸਾਨੂੰ ਐਸ ਐਸ ਪੀ ਕਹਿੰਦਾ ਸਾਨੂੰ ਫੜਾਓ, ਅਤੇ ਅਸੀਂ ਕੀ ਕਰੀਏ ਦੱਸੋ, ਬੜੇ ਦੁਖੀ ਹਾਂ। ਜੇ ਸਾਡਾ ਮੁੰਡਾ ਮਰ ਗਿਆ ਕੌਣ ਜ਼ਿੰਮੇਵਾਰ ਹੈ, ਐਸ ਐਚ ਓ ਜ਼ਿੰਮੇਵਾਰ ਹੈ ਜਾਂ ਨਸ਼ਾ ਵੇਚਣ ਵਾਲਾ ਜ਼ਿੰਮੇਵਾਰ ਹੈ? ਤੁਹਾਡੀ ਸਰਕਾਰ ਇੱਧਰ ਬਾਰੇ ਸੁਣਵਾਈ ਨਹੀਂ ਹੁੰਦੀ ਸਰਪੰਚ ਹੋਣ ਦੇ ਨਾਲ? 11 ਹੀ ਹੋਣਾ, ਥਾਣੇ 11 ਨਾਲ ਨਹੀਂ ਤੁਰੇ, ਕਹਿੰਦੇ ਚੱਲਣਾ ਚੱਲਣਾ, ਇੱਧਰ ਵੱਲ ਜਿਹਦੇ ਨਾਲ ਫੋਨ ਲਾਤਾ ਉਹਨਾਂ ਨੇ ਭਜਾ ਦਿੱਤਾ, ਪੁਲਿਸਾਂ ਨੇ ਫੋਨ ਲਾ ਕੇ ਭਜਾਇਆ, ਨਹੀਂ ਤਾਂ ਕਾਲਾਂ ਕੱਢ ਲਓ ਇਹਦੇ ਨੰਬਰ ਦੀਆਂ, ਅਤੇ ਜਿਹੜਾ ਪੁਲਿਸ ਵਾਲੇ ਨੂੰ ਹੱਥ ਕਰਾਂਗਾ ਉਹਦੀ ਕਾਲਾਂ ਕੱਢ ਲਓ, ਜਿਹੜੇ ਪੁਲਿਸ ਵਾਲੇ ਫੋਨ ਕੀਤਾ ਨਾ ਹੁਣ ਕਾਲਾਂ ਇੱਧਰ ਆਈਆਂ, ਹੁਣ ਜੋ ਮਰਜ਼ੀ ਕਰ ਲਏ। ਕਿੰਨਾ ਕੁ ਜਿਹੜਾ ਤੁਹਾਨੂੰ ਪ੍ਰਸ਼ਾਸਨ ਸਜਾਗ ਜਾਗਦਾ ਨਸ਼ਿਆਂ ਦੇ ਖਿਲਾਫ? ਇੱਥੇ ਨਸ਼ਾ ਪੁਲਿਸ ਨੇ ਵੇਚਣਾ ਬੰਦ ਨਹੀਂ ਕਰਨਾ, ਇੱਥੇ ਨਸ਼ਾ ਵਿਕਣਾ ਪੁਲਿਸ, ਜੇ ਪੁਲਿਸ ਬੜੇ ਨਸ਼ਾ ਕਿਉਂ ਨਹੀਂ ਬੰਦ ਹੋ ਸਕਦਾ? ਮੈਂ ਕਰਾ ਸਕਦਾ, ਮੈਨੂੰ ਕਹਿਣ ਮੈਂ ਵੇਖ ਅੱਜ ਸ਼ਾਮ ਤੱਕ ਘਰੇ ਵੜ ਜਾ, ਜੋ ਮਰਜ਼ੀ ਕਰ ਲਈ, ਇੱਥੇ ਮੈਂ ਬੈਠਾ ਲਾ ਜੋਗਾ, ਇੱਥੇ ਆ ਗਏ ਜੇ ਨਸ਼ਾ ਵੇਚ ਆਪਦੇ ਘਰੇ ਤਾਂ ਮੈਨੂੰ ਫਿੜੇ ਲਾਂਤ ਕਹਿ ਦੇ ਜੀ। ਅਸੀਂ ਬਹੁਤ ਦੁਖੀ ਹਾਂ ਜੀ, ਨਸ਼ਾ ਕਰਦਾ ਮੇਰਾ ਬ੍ਰਦਰ ਛੋਟਾ, ਉਹ ਇੱਥੇ ਜੋਗੇ ਦੇ ਘਰੇ ਆਉਂਦਾ ਡੇਲੀ, ਡੇਲੀ ਇੱਥੋਂ ਟੀਕਾ ਲਾ ਕੇ ਜਾਂਦਾ ਚਿੱਟੇ ਦਾ, ਅਸੀਂ ਇੰਨੇ ਕੁ ਪੁਲਿਸ ਤੋਂ ਪਰੇਸ਼ਾਨ ਹਾਂ। ਮੈਂ ਅਸੀਂ ਐਸ ਐਚ ਓ ਦੇ ਗਏ ਹਾਂ ਲੈਣ, ਐਸ ਐਚ ਓ ਨੂੰ, ਐਸ ਐਚ ਓ ਨੇ ਸਾਡੀ ਇੱਕ ਨਹੀਂ ਸੁਣੀ, ਐਸ ਐਚ ਓ ਕਹਿੰਦਾ ਵੀ ਤੁਸੀਂ ਇਹ ਡਰੱਗ ਇੰਸਪੈਕਟਰ ਨੂੰ ਲੈ ਕੇ ਆਓ ਅਤੇ ਅਸੀਂ ਫਿਰ ਕਾਰਵਾਈ ਕਰਾਂਗੇ। ਅਸੀਂ ਦੱਸੋ ਕੀ ਕਰੀਏ, ਪੰਜਾਬ ਸਰਕਾਰ ਮੁਰਦਾਬਾਦ, ਨਸ਼ਾ ਨਹੀਂ ਇੱਥੇ ਬੰਦ ਹੋ ਸਕਦਾ ਪੰਜਾਬ ਦੇ ਵਿੱਚ। ਤੁਹਾਡੇ ਬਾਪ ਕੀ ਕੰਮ ਕਰਦੇ ਆ? ਮੇਰੇ ਪਿਤਾ ਜੀ ਸਰਪੰਚ ਹੈ ਜੀ, ਪਿੰਡ ਜਾਮਾ ਰਖਈਆਂ ਉਤਾਰ। ਕੀ ਸੁਣੀ ਨਹੀਂ ਗਈ ਅੱਜ ਤੁਹਾਡੀ ਸਰਪੰਚ? ਨਾ ਜੀ ਨਾ, ਬਿਲਕੁਲ ਨਹੀਂ ਸੁਣੀ ਗਈ। ਅਸੀਂ ਬਹੁਤ ਦੁਖੀ ਹਾਂ, ਫਿਰੋਜ਼ਪੁਰ ਜ਼ਿਲ੍ਹਾ ਮਮਦੋੜ ਦੇ ਵਿੱਚ ਸ਼ਰੇਆਮ ਵਿਕਦਾ ਜੀ ਨਸ਼ਾ, ਸ਼ਰੇਆਮ ਗੋਲੀਆਂ ਪੀ ਕੇ ਚਿੱਟਾ ਸਮੈਕ ਪੁੱਕੀ ਜੋ ਮਰਜ਼ੀ ਲੈ ਲਓ ਜੀ, ਇੱਥੋਂ ਸ਼ਰੇਆਮ ਵਿਕਦਾ ਜੀ।